ਜੇਕਰ ਕਦੇ ਵੀ ਤੁਸੀਂ ਪੁਦੀਨੇ ਦੀ ਚਟਨੀ ਨਹੀਂ ਬਣਾਈ, ਪਹਿਲੀ ਵਾਰ ਬਣਾਉਣ ਲੱਗੇ ਜੇ, ਤੇ ਸਭ ਤੋਂ ਸੌਖਾ ਤਰੀਕਾ ਇਹ ਆ। ਚਟਨੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਅਨਾਰਦਾਨੇ ਨੂੰ ਪੀਸ ਲਾਂਗੇ। ਅਨਾਰਦਾਨੇ ਨੂੰ ਪੀਸਣ ਵਾਸਤੇ ਆਪਾਂ 1 ਚਮਚ ਅਨਾਰਦਾਨਾ ਪਾ ਕੇ ਉਹਦੇ ਵਿੱਚ 1 ਚਮਚ ਜਿੰਨਾ ਨਮਕ ਪਾ ਦੇਣਾ। ਜੇਕਰ ਤੁਸੀਂ ਚਟਨੀ ਘੱਟ ਬਣਾਉਂਦੇ ਪਏ ਜੇ, ਨਮਕ ਘੱਟ ਕਰ ਲਿਓ। ਨਮਕ ਦੇ ਨਾਲ ਅਨਾਰਦਾਨਾ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਪੀਸ ਜਾਂਦਾ ਹੈ। ਜਿੰਨਾ ਚਾਹੋ ਤੁਸੀਂ ਇਹਨੂੰ ਓਨਾ ਜ਼ਿਆਦਾ ਬਰੀਕ ਪਾਊਡਰ ਫਾਰਮ ਵਿੱਚ ਕਰ ਸਕਦੇ ਜੇ। ਹੁਣ ਇਹਦੇ ਵਿੱਚ ਆਪਾਂ 1 ਪਿਆਜ਼ ਤੇ 1 ਹਰੀ ਮਿਰਚ ਬਰੀਕ ਕੱਟ ਕੇ ਪਾ ਦਾਂਗੇ ਤੇ ਇਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਗ੍ਰਾਈਂਡ ਕਰ ਲਾਂਗੇ। ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਲਾਲ ਮਿਰਚ ਪਾਵਾਂਗੇ। ਮਿਰਚ ਮਸਾਲੇ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਜੇ। ਤੇ ਫਿਰ ਆਪਾਂ ਇਹਦੇ ਵਿੱਚ ਪੁਦੀਨੇ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਕੇ ਪਾ ਦਾਂਗੇ। ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦੇਣਾ ਹੈ, ਕਿਉਂਕਿ ਇਕੱਲੇ ਪੁਦੀਨੇ ਨੂੰ ਪੀਸ ਲੈਣਾ ਬਹੁਤ ਔਖਾ ਹੈ, ਇਸ ਕਰਕੇ ਪਾਣੀ ਜ਼ਰੂਰ ਥੋੜ੍ਹਾ ਜਿਹਾ ਪਾ ਦਿਓ। ਇਹਦੇ ਵਿੱਚ ਆਪਾਂ ਚੁਟਕੀ ਕੁ ਜਿੰਨਾ ਕਾਲਾ ਨਮਕ ਵੀ ਪਾ ਦਿੱਤਾ ਹੈ। ਬਸ ਹੁਣ ਤੁਸੀਂ ਇਹਨੂੰ ਪੀਸ ਕੇ ਤੇ ਇਹਦੀ ਬਹੁਤ ਵਧੀਆ ਤਰੀਕੇ ਦੀ ਚਟਨੀ ਤਿਆਰ ਕਰ ਲੈਣੀ ਹੈ। 5 ਮਿੰਟ ਜਿੰਨਾ ਸਮਾਂ ਵੀ ਨਹੀਂ ਲੱਗਦਾ, ਚਟਨੀ ਬਣ ਕੇ ਤਿਆਰ ਹੋ ਜਾਂਦੀ ਹੈ। ਅਤੇ ਸਭ ਤੋਂ ਸੌਖਾ ਤਰੀਕਾ ਇਹ ਹੈ। ਅਤੇ ਇਸ ਚਟਨੀ ਨੂੰ ਆਪਾਂ ਫਰਿੱਜ ਦੇ ਵਿੱਚ 2-3 ਦਿਨਾਂ ਵਾਸਤੇ ਸਟੋਰ ਕਰਕੇ ਰੱਖ ਸਕਦੇ ਹਾਂ। ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਪਿਆਜ਼ ਮਿਲਾ ਦਿਓ, ਇਹਦੇ ਨਾਲ ਚਟਨੀ ਦਾ ਸਵਾਦ ਹੋਰ ਵੱਧ ਜਾਂਦਾ ਹੈ। ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ।